ਉਮੀਦ ਕਰਨੀ ਹੈ ਕਿ ਤੁਸੀਂ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਸਭ ਮਸਾਲਿਆਂ ਲਈ ਅਫਗਾਨੀ ਕੜਾਹੀ ਬਣਾਉਣੀ ਦੱਸਣੀ ਆ। ਇਹ ਦੇਖੋ, ਇਹ ਚਿਕਨ ਹੈ, ਅੱਧਾ ਕਿਲੋ ਚਿਕਨ ਹੈ, ਇਹਨਾਂ ਟੱਕ ਲਾਏ ਨੇ। ਇਹ ਦੇਖੋ, ਇਹ ਸਬਜ਼ ਮਿਰਚ, 5-6 ਸਬਜ਼ ਮਿਰਚਾਂ ਨੇ, 2 ਦਰਮਿਆਨੇ ਕਿਸਮ ਦੇ ਪਿਆਜ਼ ਨੇ, 4-5 ਜਵੇ ਹੈਗੇ ਨੇ ਉਹਦੇ ਲਸਣ ਦੇ, ਇਹ ਅਦਰਕ, ਇਹ ਹਰਾ ਧਨੀਆ, ਇਹ ਮਲਾਈ ਹੈ। ਇਹ ਦੇਖੋ ਥੋੜਾ ਜਿਹਾ ਦੁੱਧ ਵੀ ਹੈਗਾ। ਇਹ ਦਹੀਂ ਹੈ, ਇੱਕ ਮਤਲਬ ਇੱਕ ਪਿਆਲਾ ਬਸ। ਇਹ ਦਹੀਂ ਹੈ, ਇਹ ਸਿਰਕਾ ਹੈ, ਇਹ ਨਮਕ, ਇਹ ਕਾਲੀ ਮਿਰਚ, ਇਹ ਗਰਮ ਮਸਾਲਾ। ਇਹ 'ਚ ਸਫੈਦ ਮਿਰਚ ਵੀ ਜਿਹੜੀਆਂ ਨੇ ਦੱਖਣੀ, ਉਹ ਵੀ ਮਤਲਬ ਮਿਕਸ ਕਰ ਲਈ ਹੈ। ਤੁਹਾਨੂੰ ਮੈਂ ਨਾ ਹੁਣ ਮਿਕਸ ਕਰਨੀ ਦੱਸਣੀ ਆ। ਇਹ ਨਮਕ, ਇਹ ਕਾਲੀ ਮਿਰਚ, ਇਹ ਮਸਾਲਾ, ਇਹ ਸਿਰਕਾ। ਬਾਕੀ ਇਹ ਸਾਰਾ ਨਾ ਇਹ ਗ੍ਰੈਂਡ ਕਰਨਾ। ਹੁਣ ਇਹ ਗ੍ਰੈਂਡ ਕਰਨ ਲੱਗੇ ਇਹ ਸਾਰਾ ਮਸਾਲਾ। ਹਰੀਆਂ ਉਹ ਧਨੀਆ ਪਾਤਾ, ਇਹ ਸਬਜ਼ ਮਿਰਚਾਂ, ਇਹ ਪਿਆਜ਼ ਵਗੈਰਾ ਜੋ ਸਾਰਾ, ਇਹ ਦੇਖੋ ਸਾਰਾ ਇਸ ਤਰ੍ਹਾਂ ਦਾ ਮਿਕਸਚਰ ਹੋ ਜਾਏਗਾ। ਦਹੀਂ ਪਾਤਾ, ਹੁਣ ਮਲਾਈ ਪਾਵਾਂਗੇ। ਦਹੀਂ ਮਲਾਈ ਉਹ ਤਾਂ ਪਹਿਲੇ ਮਿਕਸਚਰ ਵਾਲੇ ਦੇ ਵਿੱਚ ਮਤਲਬ ਬਣਾਉਣਾ ਹੈ। ਇਹ ਵੀ ਮਿਕਸ ਕਰਨਾ ਹੈ। ਅੱਧਾ ਘੰਟਾ ਇਹਨੂੰ, ਘੰਟਾ ਜਾਂ ਅੱਧਾ ਘੰਟਾ ਇਹਨੂੰ ਮਤਲਬ ਰੱਖਣਾ ਮੈਰੀਨੇਟ ਕਰਕੇ। ਇਹਦਾ ਆਇਲ ਗਰਮ ਹੋ ਗਿਆ ਤੇ ਇਹ ਦੇਖੋ, ਸੈਰ ਸ਼ੁਰੂ ਹੋ ਜਾਏਗੀ। ਦਿੱਤਾ ਪਾ ਦਿੱਤਾ। ਇਹ 3-4 ਲੌਂਗ ਤੇ 3-4 ਮਿਰਚਾਂ ਨੇ ਕਾਲੀ ਮਿਰਚ ਸਾਬਤ ਲਾਉਣਾ। ਇਹ ਦੇਖੋ ਮਿਕਸਚਰ ਮੈਂ ਪਾਉਣ ਲੱਗੀ ਹਾਂ। ਇਹ ਮਿਕਸਚਰ ਇਹ ਜਿਸ ਵੇਲੇ ਭੁੱਜ ਜਾਏਗਾ ਮਿਕਸਚਰ, ਤੇ ਇਹਦੇ ਵਿੱਚ ਇਹ ਸਾਰਾ ਚਿਕਨ ਐਡ ਹੋ ਜਾਏਗਾ। ਇਹ ਬਿਲਕੁਲ ਤਿਆਰ ਮਾਸ਼ਾਅੱਲਾ ਹੋ ਜਾਏਗਾ। ਇਹ ਤੇ ਇਹਦਾ ਕਲਰ ਦੇਖੋ ਤੁਸੀਂ, ਨਾ ਭੁੱਜ ਗਿਆ, ਦੇਖੋ ਉੱਪਰ ਆ ਗਿਆ ਤੇ ਤਿਆਰ ਹੋ ਗਿਆ। ਇਹ ਥੋੜਾ ਜਿਹਾ ਪਾਣੀ ਵਿੱਚ ਪਾਉਣਾ, ਥੋੜਾ ਜਿਹਾ।
ਇਹ ਤੁਸੀਂ ਹੋਰ ਘਿਓ ਪਾਣਾ ਹੋਵੇ ਪਾ ਲਵੋ। ਚਲੋ 10 ਮਿੰਟ ਤੱਕ ਇਹਨੂੰ ਰੱਖ ਦੇਣਾ ਬਸ। ਠੀਕ ਹੈ। 10 ਮਿੰਟ ਹੋ ਗਏ, ਦੇਖੋ ਘਿਓ ਉੱਪਰ ਆ ਗਿਆ। ਅਫਗਾਨੀ ਚਿਕਨ ਕੜਾਈ ਤਿਆਰ ਹੋ ਗਈ ਹੈ ਸਬਜ਼ ਮਸਾਲੇ ਵਾਲੀ। ਤੇ ਇਹਨੂੰ ਜ਼ਰੂਰ, ਚਾਹੇ ਰੋਟੀ ਨਾਲ ਖਾ ਲਓ ਚਾਹੇ ਨਾਨ ਨਾਲ ਖਾ ਲਓ, ਇਹਨੂੰ ਜ਼ਰੂਰ ਟਰਾਈ ਕਰਨਾ ਹੈ। ਬਹੁਤ ਮਜ਼ੇਦਾਰ ਹੈ। ਮੇਰੇ ਚੈਨਲ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਔਰ ਆਪਣਾ ਬਹੁਤ ਖਿਆਲ ਰੱਖਣਾ, ਦੁਆਵਾਂ 'ਚ ਯਾਦ ਰੱਖਣਾ। ਅੱਲਾ ਹਾਫਿਜ਼।